ਬੰਦ ਦਰਵਾਜ਼ਾ। ਅੰਮ੍ਰਿਤਾ ਪ੍ਰੀਤਮ। ਭਾਗ ਪਹਿਲਾ। ਕੰਮੀ ਭੰਗੂੜੇ ਵਿੱਚ ਪਈ ਹੋਈ ਸੀ। ਕਿਸਮਤ ਨੇ ਉਹਦੀ ਸਰਹੱਦੀ ਖਲੋ ਕੇ ਵੇਖਿਆ। ਕੰਮੀ ਦੀ ਮਾਂ ਤਾਰਾ ਜਦੋਂ ਅਲੂਈ ਬਾਲ ਹੁੰਦੀ ਸੀ, ਉਹ ਆਪਣੇ ਮਾਂ ਪਿਓ ਦੇ ਰੁੱਖ ਨਾਲੋਂ ਇੱਕ ਟਾਹਣੀ ਵਾਂਗ ਟੁੱਟ ਗਈ ਸੀ। ਜਿਹੜਾ ਹੱਥ ਮੌਤ ਨੇ ਉਹਦੇ ਨਾਲ ਖੇਡਿਆ ਸੀ, ਉਹੀਓ ਹੱਥ ਜ਼ਿੰਦਗੀ ਨੇ ਉਹਦੇ ਨਾਲ ਖੇਡਿਆ। ਮਾਂ ਨੂੰ ਮੌਤ ਨੇ ਵਿਛੋੜ ਲਿਆ ਅਤੇ ਪਿਓ ਨੂੰ ਜ਼ਿੰਦਗੀ ਨੇ। ਮਾਂ ਉਸ ਦੇਸ਼ ਚਲੀ ਗਈ ਸੀ ਜਿਹਦਾ ਨਾਂ ਕਿਸੇ ਨੂੰ ਨਹੀਂ ਆਉਂਦਾ, ਅਤੇ ਪਿਓ ਉਸ ਦੇਸ਼ ਤੁਰ ਗਿਆ ਜਿਹਨੂੰ ਸਿਆਮ ਆਖਦੇ ਹਨ। ਮਾਂ ਦੀ ਛੋਹ ਮੁੜ ਕੇ ਨਹੀਂ ਮਿਲਣੀ ਸੀ, ਪਰ ਪਿਓ ਦੇ ਚੰਗੇ ਵਪਾਰ ਦੀ ਖਬਰ ਨੇ ਵੀ ਕੁੜੀ ਦੇ ਜ਼ਖਮਾਂ ਉੱਤੇ ਕੋਈ ਫਾਇਆ ਨਾ ਲਾਇਆ। ਉਹ ਆਪਣੇ ਚਾਚੇ ਕੋਲ ਆਪਣੇ ਪਿੰਡ ਰਾਮਪੁਰ ਰਹਿੰਦੀ ਸੀ। ਰਹਿੰਦੀ ਨਹੀਂ, ਰੁਲਦੀ ਸੀ। ਉਮਰ ਦੇ ਵਰ੍ਹੇ ਜਿਉਂ-ਜਿਉਂ ਤਾਰਾਂ ਦੇ ਮੱਥੇ ਉੱਤੇ ਲਕੀਰਾਂ ਪਾਉਂਦੇ ਗਏ, ਉਹ ਲਕੀਰਾਂ ਸੋਚਾਂ ਬਣਨ ਲੱਗ ਪਈਆਂ। ਆਪਣੀ ਚਾਚੀ ਦੇ ਆਖੇ ਜਦੋਂ ਉਹ ਖੇਤਾਂ ਵਿੱਚ ਗੋਭੀਆਂ ਦੇ ਖਿੜੇ ਹੋਏ ਫੁੱਲ ਅਤੇ ਚਿੱਟੇ ਮੱਖਣ ਦੇ ਪਿੰਨੀਆਂ ਵਰਗੇ ਗੋਂਗਲੂ ਲੈਣ ਜਾਂਦੀ ਸੀ, ਉਹਨੂੰ ਜਾਪਦਾ ਸੀ ਇਹ ਚਾਚੀ ਦੇ ਧੀਆਂ ਪੁੱਤਰ ਨੇ, ਗੋਰੇ ਚਿੱਟੇ ਭਰੇ ਹੋਏ ਪਿੰਡੇ ਵਾਲੇ ਅਤੇ ਖਿੜੇ ਪੈਂਦੇ ਨੇ। ਉਹ ਗੋਂਗਲੂਆਂ ਦੇ ਪੱਤੇ ਲਾ ਕੇ ਉਹਨਾਂ ਨੂੰ ਖੂਹ ਦੀ ਨਿਸਾਰ ਉੱਤੇ ਬਹਿ ਕੇ ਧੋਂਦੀ, ਉਹ ਹੋਰ ਚਿੱਟੇ ਨਿਕਲ ਆਉਂਦੇ। ਉਹ ਮੂਲੀਆਂ ਦੀ ਮਿੱਟੀ ਲਾਉਂਦੀ, ਉਹ ਹੋਰ ਸੋਹਣੀਆਂ ਨਿਕਲ ਆਉਂਦੀਆਂ। ਅਤੇ ਤਾਰਾ ਨੂੰ ਜਾਪਦਾ ਉਹ ਆਪਣਾ ਪਿੰਡ ਅਤੇ ਉਹਦਾ ਆਪਣਾ ਮੂੰਹ ਇਸ ਤਰ੍ਹਾਂ ਹੁੰਦਾ ਜਾਂਦਾ ਸੀ, ਜਿਸ ਤਰ੍ਹਾਂ ਸਿਆਲ ਦੀ ਰੁੱਤੇ ਉਹਦੀ ਚਾਚੀ ਨੇ ਗੋਭੀਆਂ ਅਤੇ ਗੋਂਗਲੂਆਂ ਨੂੰ ਚੀਰ ਕੇ ਲੰਮੇ ਹਾਰ ਪਰੋ ਲਏ ਸਨ ਅਤੇ ਫਿਰ ਕੰਧਾਂ ਵਿੱਚ ਕਿੱਲ ਠੋਕ ਕੇ ਮਹੀਨਿਆਂ ਬੱਧੀ ਸੁੱਕਣੇ ਪਾ ਛੱਡੇ ਸਨ। ਗੋਭੀਆਂ ਅਤੇ ਗੋਂਗਲੂਆਂ ਦੇ ਟੋਟੇ ਪਹਿਲਾਂ ਚਿੱਟਿਓਂ ਪੀਲੇ ਹੋਏ, ਫਿਰ ਉਹਨਾਂ ਦੇ ਭਰੇ ਹੋਏ ਪਿੰਡੇ ਸੁੱਕਣ ਲੱਗ ਪਏ ਅਤੇ ਫਿਰ ਉਹਨਾਂ ਦੇ ਮੂੰਹ ਨਿਰੇ ਝੁਰੜੀਆਂ ਬਣ ਗਏ। ਤਾਰਾ ਦੇ ਮਨ ਵਿੱਚ ਇੱਕ ਵੱਟ ਪੈਂਦਾ ਸੀ। ਉਹਦੇ ਹੱਥ ਇੱਕ ਕਚੀਚੀ ਵੱਟਦੇ ਸਨ ਅਤੇ ਉਹ ਖੂਹ ਦੀ ਨਿਸਾਰ ਉੱਤੇ ਬਹਿ ਕੇ ਜਦੋਂ ਸੱਜਰੇ ਅਤੇ ਮੋਟੇ ਚਿੱਟੇ ਗੋਂਗਲੂ ਧੋਂਦੀ ਜਾਂ ਲੰਮੀਆਂ ਪਤਲੀਆਂ ਮੂਲੀਆਂ ਧੋਂਦੀ, ਕੋਈ ਗੋਂਗਲੂ ਜਾਂ ਕੋਈ ਮੂਲੀ ਉਹ ਹੱਥਾਂ ਵਿੱਚੋਂ ਰੋੜ ਦਿੰਦੀ ਸੀ ਅਤੇ ਫਿਰ ਉਹਨੂੰ ਜਾਪਦਾ ਸੀ ਉਹਨੇ ਆਪਣੀ ਚਾਚੀ ਕੋਲੋਂ ਮਾੜਾ ਜਿਹਾ ਬਦਲਾ ਲੈ ਲਿਆ ਸੀ। ਤਾਰਾ ਮਾਂ ਪਿਓ ਦੇ ਰੁੱਖ ਨਾਲੋਂ ਟੁੱਟੀ ਹੋਈ ਟਾਹਣੀ ਸੀ। ਤਨੋਂ ਵੀ ਸੁੱਕਦੀ ਗਈ, ਮਨੋਂ ਵੀ ਸੁੱਕਦੀ ਗਈ। ਫਿਰ ਇੱਕ ਹੋਣੀ ਵਾਪਰ ਗਈ। ਉਹਦਾ ਪਿਓ ਆਖਦੇ ਹਨ ਹਜ਼ਾਰਾਂ ਰੁਪਈਆਂ ਦੀਆਂ ਥੈਲੀਆਂ ਭਰ ਕੇ ਘਰ ਮੁੜਿਆ ਅਤੇ ਮੁੜੇ ਨੂੰ ਅਜੇ ਵਰ੍ਹਾ ਨਹੀਂ ਸੀ ਲੰਘਿਆ, ਉਹ ਵੀ ਉਸੇ ਦੇਸ਼ ਚਲਾ ਗਿਆ ਜਿਹਦਾ ਕਿਸੇ ਨੂੰ ਨਾਂ ਨਹੀਂ ਸੀ ਆਉਂਦਾ। ਆਖਦੇ ਹਨ ਚਾਚੇ ਨੇ ਗਵਾਹ ਦੀਆਂ ਮੁੱਠਾਂ ਵਿੱਚ ਮੋਹਰਾਂ ਭਰ ਕੇ ਆਪਣੇ ਮਰਨ ਵਾਲੇ ਭਰਾ ਦੀ ਵਸੀਅਤ ਪਾੜ ਦਿੱਤੀ ਸੀ ਅਤੇ ਫਿਰ ਜਿਹੜੀਆਂ ਥੈਲੀਆਂ ਵਿੱਚ ਆਖਦੇ ਹਨ ਮੋਹਰਾਂ ਭਰੀਆਂ ਹੋਈਆਂ ਸਨ, ਉਹ ਕਿਸੇ ਨਹੀਂ ਸਨ ਵੇਖੀਆਂ। ਉਂਝ ਚਾਚੀ ਦੀਆਂ ਬੁੱਢੀਆਂ ਬਾਹਾਂ ਨੇ ਆਪਣੀ ਜਵਾਨੀ ਦਾ ਉਲਾਂਭਾ ਲਾ ਲਿਆ ਸੀ। ਉਹਨੇ 20 ਤੋਲਿਆਂ ਦੇ ਸੋਨੇ ਦੇ ਬੰਦ ਪਾ ਲਏ ਅਤੇ 20 ਤੋਲਿਆਂ ਦੇ ਗੋਖੜੂ। ਆਪਣੀਆਂ ਧੀਆਂ ਦੇ ਵਿਆਹ ਵਾਸਤੇ ਉਹਨੇ ਮੋਹਰਾਂ ਦੀਆਂ ਬੁਗਤੀਆਂ ਬਣਵਾਈਆਂ ਸਨ, ਪਰੀ ਬੰਦ ਬਣਵਾਏ ਸਨ ਅਤੇ ਜਦੋਂ ਸੁਨਿਆਰੇ ਨੇ ਕੁੜੀਆਂ ਦਾ ਮੇਚਾ ਲੈ ਕੇ ਹੱਥਾਂ ਦੀਆਂ ਪਹੁੰਚੀਆਂ ਘੜੀਆਂ ਸਨ, ਮੁੜ ਆਖਿਆ ਸੀ ਸ਼ਾਹ ਨੇ ਬਾਦਸ਼ਾਹਾਂ ਵਾਲਾ ਦਿਲ ਕੱਢਿਆ ਏ, ਸਿਰ ਤੋਂ ਪੈਰਾਂ ਤੱਕ ਕੁੜੀਆਂ ਲੱਦੀਆਂ ਜਾਣਗੀਆਂ। ਚਾਚੇ ਦੀਆਂ ਧੀਆਂ ਜਿਉਂ ਲੱਦੀਆਂ ਜਾਣ ਲੱਗੀਆਂ ਸਨ, ਮਰਨ ਵਾਲੇ ਤਾਏ ਦੀ ਧੀ ਬੁੱਚੀ ਹੋਣ ਲੱਗ ਪਈ ਸੀ। ਚਾਚੇ ਨੂੰ ਜਿਉਂ ਲੋਕ ਬਾਦਸ਼ਾਹ ਆਖਦੇ ਸਨ, ਤਿਉਂ ਭਤੀਜੀ ਨੂੰ ਜਾਪਦਾ ਸੀ ਕਿਸੇ ਨੇ ਉਹਦੇ ਭਵਿੱਖ ਨੂੰ ਸੰਨ ਲਾ ਲਈ ਸੀ। ਅਣਜਾਣੀ ਕੁੜੀ ਹੁਣ ਅਣਜਾਣੀ ਨਹੀਂ ਸੀ ਰਹੀ। ਹੁਣ ਉਹ ਆਪਣੀ ਛਾਤੀ ਉੱਤੇ ਚੁੰਨੀ ਦਾ ਪੱਲਾ ਰੱਖਣ ਲੱਗ ਪਈ ਸੀ। ਭਾਵੇਂ ਐਤਕੀਂ ਫਸਲ ਨਹੀਂ ਹੋਈ, ਪਰ ਚੰਗਾ ਲੋੜਵੰਦਾ ਘਰ ਹੈ, ਜੋ ਵੀ ਸਰਦਾ ਪੁੱਜਦਾ ਏ ਦੇ ਕੇ ਤਾਰੋ ਦੇ ਹੱਥ ਪੀਲੇ ਕਰ ਛੱਡਣੀ ਆ, ਚਾਚੀ ਪਿੰਡ ਦੀਆਂ ਤਰੀਮਤਾਂ ਨੂੰ ਕਹਿ ਰਹੀ ਸੀ। ਤਾਰਾ ਨੇ ਸੁਣਿਆ ਸੀ ਅਤੇ ਉਹਨੂੰ ਜਾਪਿਆ ਸੀ ਹੁਣ ਸ਼ਾਇਦ ਉਹਦੇ ਮਨ ਦੀ ਸੁੱਕੀ ਹੋਈ ਟਾਹਣੀ ਫਿਰ ਹਰੀ ਕਚੂਰ ਬਣ ਜਾਵੇਗੀ। ਹਰੀ ਕਚੂਰ ਟਾਹਣੀ ਬਣਨ ਦੀ ਆਸ ਵਿੱਚ ਤਾਰਾ ਨੇ ਕਿੰਨੇ ਦਿਨ ਮੈਲੇ ਕੱਪੜੇ ਪਾ ਕੇ ਮਾਈਏ ਪੈਣ ਦੀ ਰਸਮ ਪੂਰੀ ਕੀਤੀ ਸੀ। ਉਂਝ ਉਹਦੀ ਅੱਲੜ ਜਵਾਨੀ ਉਹਦੇ ਕੰਨਾਂ ਵਿੱਚ ਕਹਿੰਦੀ ਸੀ, ਤੂੰ ਤੇ ਝੱਲੀਏ ਜਦੋਂ ਦੀ ਜੰਮੀ ਹੈ ਉਦੋਂ ਦੀ ਮਾਈਏ ਪਈ ਹੋਈ ਹੈ। ਲੋਕੀ ਤਾਂ 4 ਦਿਨ ਮਾਈਏ ਪੈਂਦੇ ਨੇ। ਚਾਚੀ ਦੇ ਆਖੇ ਮੁਤਾਬਿਕ ਤਾਰਾ ਦੇ ਹੱਥ ਪੀਲੇ ਹੋ ਗਏ ਸਨ। ਉਹ ਆਪਣੇ ਗੁੱਟਾਂ ਵੱਲ ਵੇਖਦੀ ਰਹੀ ਸੀ। ਕੋਈ ਸੁਨਿਆਰਾ ਉਹਦਾ ਮੇਚਾ ਲੈਣ ਨਹੀਂ ਸੀ ਆਇਆ। ਉਹਦੇ ਚੂੜੇ ਵਿੱਚ ਸੋਨੇ ਦਾ ਇੱਕ ਪੁਰਾਣਾ ਕੰਗਣ ਬਿਨਾਂ ਮੇਚਿਓਂ ਹੀ ਅੜਾ ਦਿੱਤਾ ਗਿਆ ਸੀ ਅਤੇ ਜਿਹੜੇ ਲੋੜਵੰਦੇ ਘਰ ਦੀ ਆਸ ਨਾਲ ਉਹਨੂੰ ਜਾਪਿਆ ਸੀ ਕਿ ਉਹ ਕਿਸੇ ਦਿਨ ਮੁੜ ਕੇ ਹਰੀ ਕਚੂਚ ਟਾਹਣੀ ਬਣ ਜਾਏਗੀ, ਉਹ ਘਰ ਉਹਦੇ ਪਾਸੇ ਛਿੱਲਣ ਲੱਗ ਪਿਆ। ਤਾਰਾ ਦੇ ਘਰ ਵਾਲੇ ਦੀ ਮੁੱਠ ਗਰਮ ਨਹੀਂ ਸੀ ਹੋਈ, ਇਸ ਲਈ ਮੁੱਠ ਦੀ ਥਾਵੇਂ ਉਹਦੀ ਜ਼ੁਬਾਨ ਤੱਤੀ ਹੋ ਗਈ ਸੀ। ਉਹ ਮਾੜੀ ਗੱਲੇ ਆਪਣੀ ਸੱਜਰ ਵਿਆਹੀ ਨੂੰ ਆਖਦਾ ਸੀ, ਆ ਤੇਰਾ ਪਿੰਡਾ ਸੇਕਾਂ। ਆਏ ਦਿਨ
ਪਿੰਡਾ ਸੇਕਿਆ ਜਾਣ ਲੱਗਾ ਤੇ ਤਾਰਾ ਸੁੱਕੀ ਹੋਈ ਟਾਹਣੀ ਹੁਣ ਧੁਖਣ ਵੀ ਲੱਗ ਪਈ ਸੀ ਤੇ ਫੇਰ ਉਹਦੀ ਜਵਾਨੀ ਇਸ ਧੂਏ ਨਾਲ ਕਾਲੀ ਹੋਣ ਲੱਗ ਪਈ ਸੀ। ਔਰਤ ਦੀ ਜਵਾਨੀ ਭਾਵੇਂ ਸੁੱਕ ਜਾਵੇ ਪਰ ਉਹਦੀ ਕੁੱਖ ਹਰੀ ਹੋਣੋਂ ਨਹੀਂ ਰਹਿੰਦੀ। ਤਾਰਾ ਬਹੀ ਰੋਟੀ ਉੱਤੇ ਅਚਾਰ ਦੀ ਫਾੜੀ ਰੱਖ ਕੇ ਖਾਂਦੀ ਸੀ ਤੇ ਸੋਚਦੀ ਸੀ ਤੇ ਫਿਰ ਵਰਿਓਂ ਅੰਦਰ ਤਾਰਾ ਦੀ ਧੂਏ ਨਾਲ ਕਾਲੀ ਹੁੰਦੀ ਜਾਂਦੀ ਜਵਾਨੀ ਵਿੱਚੋਂ ਇੱਕ ਚਿੱਟੀ ਕਲੀ ਉੱਗ ਪਈ ਸੀ, ਕੰਮੀ। ਕੰਮੀ ਅਜੇ ਭੰਗੂੜੇ ਵਿੱਚ ਸੀ ਜਦੋਂ ਇੱਕ ਦਿਹਾੜੇ ਉਹਦੇ ਪਿਓ ਨੇ ਫੇਰ ਆਪਣੀ ਘਰਵਾਲੀ ਨੂੰ ਮਾਰਿਆ। ਮਾਂ ਦੀਆਂ ਚੀਕਾਂ ਭੰਗੂੜੇ ਵਿੱਚ ਪਈ ਹੋਈ ਕੰਮੀ ਦੇ ਕੰਨਾਂ ਵਿੱਚ ਪਈਆਂ। ਕੰਮੀ ਦੇ ਅਣਜਾਣਿਆਂ ਕੰਨਾਂ ਨੂੰ ਸਮਝ ਕੁਝ ਨਾ ਲੱਗੀ ਪਰ ਤਿੜ ਤਿੜ ਕਰਦੀ ਲੱਕੜ ਵਿੱਚੋਂ ਇੱਕ ਚਿਣਗ ਉੱਠ ਕੇ ਉਹਦੇ ਅਚੇਤ ਮਨ ਵਿੱਚ ਪੈ ਗਈ। ਤੇਰੇ ਪਿੰਡੋਂ ਖੱਤ ਆਇਆ ਏ, ਇੱਕ ਦਿਨ ਕੰਮੀ ਦੇ ਪਿਓ ਨੇ ਕੰਮੀ ਦੀ ਮਾਂ ਨੂੰ ਆਖਿਆ। ਕੰਮੀ ਦੇ ਮਾਂ ਪਿਓ ਹੁਣ ਲੁਧਿਆਣੇ ਆ ਗਏ ਸਨ। ਕਿਹਦਾ ਖੱਤ? ਤੇਰੀ ਸਹੇਲੀ ਹੁੰਦੀ ਸੀ ਨਾ ਬਾਲੋ, ਉਹਦੇ ਘਰ ਵਾਲੇ ਦਾ। ਕੀ ਲਿਖਿਆ ਸੂ? ਉਹਨੂੰ ਕੋਈ ਕੰਮ ਹੈ ਇੱਥੇ ਸ਼ਹਿਰ। ਲਿਖਿਆ ਸੂ ਮੇਰੀ ਘਰਵਾਲੀ ਤੇ ਮੇਰਾ ਮੁੰਡਾ ਵੀ ਸ਼ਹਿਰ ਵੇਖਣਾ ਚਾਹੁੰਦੇ ਨੇ। ਮੈਂ 3-4 ਦਿਨਾਂ ਲਈ ਤੁਹਾਡੇ ਕੋਲ ਰਵਾਂਗਾ, ਉਹ ਵੀ ਮੇਰੇ ਨਾਲ ਆਉਣਗੇ। ਫੇਰ ਕੀ? ਮੈਂ ਲਿਖ ਦਿੱਤਾ ਏ ਆ ਜਾਵੋ। ਕਾਹਨੂੰ ਲਿਖਣਾ ਸੀ? ਕਿਉਂ ਤੈਨੂੰ 2 ਰੋਟੀਆਂ ਵੱਧ ਲਾਉਂਦੀਆਂ ਤਕਲੀਫ ਹੁੰਦੀ ਹੈ? 2 ਰੋਟੀਆਂ ਦੀ ਮੈਨੂੰ ਕਾਹਦੀ ਤਕਲੀਫ ਹੋਣੀ ਹੈ, ਪਰ ਉਹ ਨਾ ਹੀ ਆਉਣ ਤਾਂ ਚੰਗਾ ਏ। ਕਿਉਂ? ਇੱਥੇ ਢਕੀ ਰਿੱਝਦੀ ਪਈ ਹੈ, ਕਾਹਨੂੰ ਕੋਈ ਵੇਖੇ। ਤੁਸਾਂ ਬੋਲਣੋਂ ਰਹਿਣਾ ਨਹੀਂ, ਕਾਹਨੂੰ ਪਰਾਏ ਕੰਨੀ ਆਵਾਜ਼ ਪਵੇ। ਮੇਰੀ ਜੀਭ ਨੂੰ ਕੰਡੇ ਲੱਗੇ ਹੋਏ ਨੇ? ਕੰਡੇ ਲੱਗੇ ਹੋਏ ਨੇ ਕਿ ਫੁੱਲ ਲੱਗੇ ਹੋਏ ਨੇ ਇਹ ਤਾਂ ਰੱਬ ਜਾਣਦਾ, ਪਰ ਮੈਂ ਤਾਂ ਸਾਰੀ ਉਮਰ ਸਹਿਣੀ ਆ, ਲੋਕੀ ਕਾਹਨੂੰ ਤਮਾਸ਼ਾ ਵੇਖਣ। ਕੰਮੀ ਦਾ ਪਿਓ ਇਸ ਗੱਲੋਂ ਵੀ ਤੱਤਾ ਹੋ ਪਿਆ ਤੇ ਕੰਮੀ ਦੀ ਮਾਂ ਸਾਰੀ ਰਾਤ ਆਪਣੇ ਪਿੰਡੇ ਨੂੰ ਰੂੰ ਦਾ ਸੇਕ ਕਰਦੀ ਰਹੀ। ਬਾਲੋ, ਉਹਦਾ ਘਰ ਵਾਲਾ ਤੇ ਉਹਨਾਂ ਦਾ ਮੁੰਡਾ ਸਤਪਾਲ ਜਿਸ ਦਿਹਾੜੇ ਆਏ, ਕੰਮੀ ਦੀ ਮਾਂ ਮਸਾਂ ਮੰਜੀ ਉੱਤੋਂ ਉੱਠਣ ਜੋਗੀ ਹੋਈ ਸੀ। ਹਾਏ ਮੈਂ ਮਰ ਜਾਵਾਂ, ਤੂੰ ਤੇ ਸਗੋਂ ਹੀ ਨਿੱਘਰ ਗਈ ਐਂ। ਬਾਲੋ ਨੇ ਆਣ ਕੇ ਆਪਣੇ ਚਿਰਾਂ ਪਿੱਛੋਂ ਵਿਛੜੀ ਹੋਈ ਸਹੇਲੀ ਨੂੰ ਜੱਫੀ ਪਾ ਲਈ। ਕਦੇ ਵੇਲਾ ਸੀ ਜਦੋਂ ਦੋਹਾਂ ਸਹੇਲੀਆਂ ਨੇ ਚੁੰਨੀਆਂ ਵਟਾਈਆਂ ਸਨ। ਪਿੰਡ ਦੀ ਇੱਕ ਤਾਈ ਹਰਦੁਆਰੋਂ ਗੰਗਾ ਜਲ ਲਿਆਈ ਸੀ ਤੇ ਦੋਹਾਂ ਕੁੜੀਆਂ ਨੇ ਗੰਗਾ ਜਲ ਦੀਆਂ ਚੂੜੀਆਂ ਭਰ ਕੇ ਆਪਣੀਆਂ ਚੁੰਨੀਆਂ ਵਟਾ ਲਈਆਂ ਸਨ ਤੇ ਰਿਓੜੀਆਂ ਦਾ ਪ੍ਰਸ਼ਾਦ ਵੰਡ ਕੇ ਪੱਕੀਆਂ ਸਹੇਲੀਆਂ ਪੈ ਗਈਆਂ ਸਨ। ਤੇ ਫਿਰ ਬਾਲੋ ਨੇ ਆਪਣੇ ਵਿਆਹ ਵੇਲੇ ਆਪਣੇ ਕਲੀਰੇ ਦਾ ਖੋਪਾ ਤਾਰੋ ਦੇ ਸਿਰ ਉੱਤੇ ਮਾਰਿਆ ਸੀ। ਕਹਿੰਦੇ ਹਨ ਜਦੋਂ ਕੋਈ ਸਹੇਲੀ ਆਪਣੇ ਕਲੀਰੇ ਦਾ ਖੋਪਾ ਆਪਣੀ ਕੁਆਰੀ ਸਹੇਲੀ ਦੇ ਸਿਰ ਉੱਤੇ ਮਾਰੇ ਤਾਂ ਫਿਰ ਉਹਦਾ ਵਿਆਹ ਵੀ ਛੇਤੀ ਹੋ ਜਾਂਦਾ ਏ। ਤਾਰਾ ਨੂੰ ਸਭ ਕੁਝ ਚੇਤੇ ਆਇਆ ਤੇ ਫਿਰ ਉਹਦਾ ਮਨ ਉੱਬਲ ਪਿਆ। ਉਹਦਾ ਜੀਅ ਕੀਤਾ ਉਹ ਆਖੇ, ਨੀ ਬਾਲੋ ਭੈੜੀਏ, ਕਿਹੜੇ ਦਿਲ ਨਾਲ ਮੇਰੇ ਸਿਰ ਉੱਤੇ ਕਲੀਰਾ ਮਾਰਿਆ ਸਾਈ। ਵਿਆਹ ਤਾਂ ਮੇਰਾ ਹੋ ਗਿਆ, ਪਰ ਕਿਹੋ ਜਿਹਾ ਵਿਆਹ ਹੋਇਆ। ਪਰ ਫਿਰ ਤਾਰਾ ਨੇ ਆਪਣਾ ਮਨ ਮੀਟ ਲਿਆ। ਸੋਚਣ ਲੱਗੀ, ਖਿੱਦੋਂ ਨੂੰ ਫੋਲੀਏ ਤਾਂ ਵਿੱਚੋਂ ਲੀਰਾਂ ਹੀ ਨਿਕਲਦੀਆਂ ਨੇ। ਤੇ ਨਾਲੇ ਤਾਰਾ ਨੇ ਸੋਚਿਆ, ਸਹੇਲੀਆਂ ਚੁੰਨੀਆਂ ਤਾਂ ਵਟਾ ਸਕਦੀਆਂ ਨੇ ਪਰ ਦਿਲ ਨਹੀਂ ਵਟਾ ਸਕਦੀਆਂ। ਹੱਸ ਕੇ ਆਖਣ ਲੱਗੀ, ਕੁਝ ਨਹੀਂ ਬਾਲੋ, ਪੌੜੀਆਂ ਵਿੱਚੋਂ ਡਿੱਗ ਪਈ ਸਾਂ, ਸਾਰੇ ਪਿੰਡੇ ਉੱਤੇ ਨੀਲ ਪੈ ਗਏ ਨੇ, ਮਸਾਂ ਅੱਜ ਮੰਜੀ ਉੱਤੋਂ ਉੱਠਣ ਜੋਗੀ ਹੋਈ ਆਂ। ਕੰਮੀ ਸੁਣਦੀ ਪਈ ਸੀ। 10 ਵਰ੍ਹਿਆਂ ਦੀ ਕੰਮੀ। ਉਹਨੂੰ ਪਤਾ ਸੀ ਉਹਦੀ ਮਾਂ ਨੇ ਝੂਠ ਬੋਲਿਆ ਸੀ। ਉਹ ਪੌੜੀਆਂ ਵਿੱਚੋਂ ਕੋਈ ਨਹੀਂ ਸੀ ਡਿੱਗੀ। ਉਹਦੇ ਪਿਓ ਨੇ ਮਾਰ ਕੇ ਉਹਦੇ ਪਿੰਡੇ ਉੱਤੇ ਨੀਲ ਪਾ ਛੱਡੇ ਸਨ। ਉਹ ਕੰਮੀ ਕੋਲੋਂ ਰੂੰ ਤੱਤਾ ਕਰਵਾ ਕੇ ਆਪਣੇ ਪਿੰਡੇ ਉੱਤੇ ਬੰਨ੍ਹਦੀ ਰਹੀ ਸੀ। ਕੰਮੀ ਅੱਜ ਦੀ ਨਹੀਂ, ਜਦੋਂ ਦੀ ਜੰਮੀ ਸੀ ਆਪਣੀ ਮਾਂ ਦੇ ਪਿੰਡੇ ਦੇ ਨੀਲ ਪਛਾਣਨ ਲੱਗ ਪਈ ਸੀ। ਉਹ ਕਈ ਵਾਰ ਮਾਂ ਨਾਲ ਗੱਲੀਂ ਵੀ ਪੈ ਜਾਂਦੀ ਸੀ। ਮਾਂ, ਤੂੰ ਪਿੰਡ ਕਿਉਂ ਨਹੀਂ ਚਲੀ ਜਾਂਦੀ? ਕਿਹੜੇ ਪਿੰਡ ਜਾਵਾਂ ਕੰਮੀਏ, ਜੰਮਣ ਵਾਲੇ ਰਹੇ ਕੋਈ ਨਾ ਤੇ ਸਹੇੜਨ ਵਾਲਿਆਂ ਨੇ ਬਾਹਰੋਂ ਹੀ ਦੁਰਕਾਰ ਦੇਣਾ ਏ। ਕੰਮੀ ਨੂੰ ਜੰਮਣ ਵਾਲਿਆਂ ਤੇ ਸਹੇੜਨ ਵਾਲਿਆਂ ਦਾ ਫਰਕ ਪਤਾ ਨਾ ਲੱਗਦਾ, ਪਰ ਉਹ ਕਦੇ ਅਚਾਨਕ ਆਖ ਦਿੰਦੀ, ਮਾਂ ਤੂੰ ਵਿਆਹ ਕਿਉਂ ਕਰਾਇਆ ਸੀ? ਵਿਆਹ ਤਾਂ ਸਾਰਿਆਂ ਨੂੰ ਕਰਾਉਣਾ ਪੈਂਦਾ ਏ ਕੰਮੀਏ, ਧੀਆਂ ਦੀ ਜੂਨ ਹੀ ਇਹੋ ਜਿਹੀ ਹੁੰਦੀ ਹੈ। ਤੇ ਫਿਰ ਵਿਆਹ ਕਰਾ ਕੇ ਮਾਰ ਪੈਂਦੀ ਹੈ। ਧੀਆਂ ਦੇ 2 ਜਨਮ ਹੁੰਦੇ ਨੇ ਕੰਮੀਏ, ਵਿਆਹ ਉਹਨਾਂ ਦਾ ਦੂਸਰਾ ਜਨਮ ਹੁੰਦਾ ਏ। ਆਪੋ ਆਪਣੇ ਕਰਮਾਂ ਦੀ ਗੱਲ ਹੁੰਦੀ ਹੈ। ਕੰਮੀ ਨੂੰ ਕਰਮਾਂ ਦੀ ਗੱਲ ਵੀ ਸਮਝਣਾ ਪੈਂਦੀ ਤੇ ਫਿਰ ਉਹ ਅੜੀ ਪੈ ਕੇ ਕਹਿੰਦੀ, ਮਾਂ ਮੈਨੂੰ ਬਾਊ ਜੀ ਚੰਗੇ ਨਹੀਂ ਲੱਗਦੇ। ਕੰਮੀ ਪਹਿਲਾਂ ਆਪਣੇ ਪਿਓ ਨੂੰ ਭਾਈਆ ਆਖਦੀ ਹੁੰਦੀ ਸੀ, ਪਰ ਅੱਜ ਕੱਲ੍ਹ ਸ਼ਹਿਰੀ ਕੁੜੀਆਂ ਦੀ ਰੀਸੇ ਬਾਊ ਜੀ ਆਖਣ ਲੱਗ ਪਈ ਸੀ। ਤੈਨੂੰ ਤੇ ਉਹ ਬੜਾ ਪਿਆਰ ਕਰਦੇ ਨੇ ਕੰਮੀ, ਪਰ ਜਿਸ ਵੇਲੇ ਉਹ ਤੈਨੂੰ ਮਾਰਦੇ ਨੇ ਮੈਨੂੰ ਚੰਗੇ ਨਹੀਂ ਲੱਗਦੇ। ਮਾਂ ਤੂੰ ਬਾਊ ਜੀ ਕੋਲ ਕਿਉਂ ਰਹਿੰਦੀ ਹੈ? ਹੋਰ ਕਿੱਥੇ ਰਵਾਂ ਕੰਮੋਂ? ਜਨਾਨੀ ਆਟੇ ਦੀ ਤੌਣ ਹੁੰਦੀ ਹੈ, ਅੰਦਰ ਰੱਖੋ ਤਾਂ ਚੂਹੇ ਖਾਂਦੇ ਨੇ, ਬਾਹਰ ਰੱਖੋ ਤਾਂ ਕਾਂ ਪੈਂਦੇ ਨੇ। ਕੰਮੀ ਨੂੰ ਚੂਹਿਆਂ ਦੀ ਤੇ ਕਾਵਾਂ ਦੀ ਗੱਲ ਕਦੀ ਵੀ ਸਮਝ ਨਹੀਂ ਸੀ ਲੱਗਦੀ, ਪਰ ਮਾਂ ਉੱਠ ਕੇ ਚੌਂਕੇ ਵਿੱਚ ਚਲੀ ਜਾਂਦੀ ਸੀ ਤੇ ਕੰਮੀ ਨੂੰ ਸਕੂਲ ਦਾ ਕੰਮ ਕਰਨਾ ਪੈ ਜਾਂਦਾ ਸੀ। ਅੱਜ ਕੰਮੀ ਦੀ ਮਾਂ ਨੇ ਕੰਮੀ ਦੇ ਸਾਹਮਣੇ ਝੂਠ ਬੋਲਿਆ ਸੀ। ਉਹ ਪੌੜੀਆਂ ਵਿੱਚੋਂ ਕੋਈ ਨਹੀਂ ਸੀ ਡਿੱਗੀ, ਪਰ ਉਹ ਆਪਣੀ ਸਹੇਲੀ ਨੂੰ ਆਖਦੀ ਪਈ ਸੀ ਕਿ ਪੌੜੀਆਂ ਵਿੱਚੋਂ ਡਿੱਗ ਕੇ ਉਹਦੇ ਸਾਰੇ ਪਿੰਡੇ ਉੱਤੇ ਨੀਲ ਪੈ ਗਏ ਸਨ। ਕੰਮੀ ਜਦੋਂ ਭੰਗੂੜੇ ਵਿੱਚ ਹੁੰਦੀ ਸੀ, ਜਿਹੜੀ ਚਿਣਗ ਉਹਦੇ ਅਲੂਏ ਮਨ ਵਿੱਚ ਪੈ ਗਈ ਸੀ, ਅੱਜ ਇਸ ਝੂਠ ਦੀ ਫੂਕ ਨੇ ਉਹਨੂੰ ਬਾਲ ਦਿੱਤਾ
ਤੇ ਕੰਮੀ ਨੂੰ ਆਪਣੇ ਆਪ ਕੋਲੋਂ ਇੱਕ ਸੇਕ ਆਉਣ ਲੱਗ ਪਿਆ। ਕੰਮੀ ਆਪਣੇ ਸ਼ਹਿਰ 5ਵੀਂ ਵਿੱਚ ਪੜ੍ਹਦੀ ਸੀ ਤੇ ਸਤਪਾਲ ਆਪਣੇ ਪਿੰਡ 9ਵੀਂ ਵਿੱਚ। ਉਹ ਕੰਮੀ ਨਾਲੋਂ 4 ਵਰ੍ਹੇ ਵੱਡਾ ਸੀ। ਅੱਜ ਪਾਲ ਨੇ ਕੰਮੀ ਨੂੰ ਸਕੂਲ ਦੇ ਸਾਰੇ ਸਵਾਲ ਸਮਝਾ ਦਿੱਤੇ ਤੇ ਕੰਮੀ ਨੇ ਝਟਪਟ ਸਕੂਲ ਦਾ ਕੰਮ ਮੁਕਾ ਕੇ ਪਾਲ ਨੂੰ ਪੁੱਛਿਆ, ਪਾਲ, ਤੇਰਾ ਪਿੰਡ ਕਿਹੋ ਜਿਹਾ ਏ? ਉੱਥੇ ਕੱਚੇ ਘਰ ਨੇ ਮਿੱਟੀ ਦੇ ਬਣੇ ਹੋਏ। ਤੇਰੇ ਸ਼ਹਿਰ ਵਰਗੀ ਰੌਣਕ ਨਹੀਂ ਉੱਥੇ ਹੁੰਦੀ। ਉੱਥੇ ਬਾਜ਼ਾਰ ਵੀ ਇਹੋ ਜਿਹੇ ਨਹੀਂ ਹੁੰਦੇ। ਉੱਥੇ ਚੀਜ਼ਾਂ ਵੀ ਇਹੋ ਜਿਹੀਆਂ ਨਹੀਂ ਵਿਕਦੀਆਂ। ਪਰ ਮੈਨੂੰ ਉਹ ਚੰਗਾ ਲੱਗਦਾ ਏ। ਮੈਨੂੰ ਵੀ ਆਪਣੀ ਦਾਦੀ ਦਾ ਪਿੰਡ ਚੰਗਾ ਲੱਗਦਾ ਏ। ਉੱਥੇ ਵੀ ਕੱਚੇ ਘਰ ਹੁੰਦੇ ਨੇ, ਬਾਜ਼ਾਰ ਵੀ ਕੋਈ ਨਹੀਂ ਹੁੰਦੇ, ਚੀਜ਼ਾਂ ਵੀ ਕੋਈ ਨਹੀਂ ਵਿਕਦੀਆਂ, ਪਰ ਮੈਨੂੰ ਉਹ ਚੰਗਾ ਬਾਹਲਾ ਲੱਗਦਾ ਏ। ਮੇਰਾ ਸਕੂਲ ਉੱਥੋਂ 3 ਮੀਲ ਹੈ, ਤੇਰਾ ਤੇ ਬਸ ਨੇੜੇ ਜਿਹਾ ਏ। ਪਰ ਸਕੂਲੋਂ ਆਉਂਦਿਆਂ ਅਸੀਂ ਰਾਹ ਵਿੱਚ ਅਮਰੂਦ ਤੋੜ ਕੇ ਖਾਂਦੇ ਹਾਂ। ਨਾਲੇ ਰਾਹ ਵਿੱਚ ਕੌਲ ਫੁੱਲਾਂ ਦਾ ਇੱਕ ਤਲਾਅ ਆਉਂਦਾ ਏ। ਕੌਲ ਫੁੱਲਾਂ ਦਾ? ਉਂਝ ਉਹਨੂੰ ਕਮਲ ਫੁੱਲ ਆਖੀਦਾ ਏ, ਤੇਰੇ ਨਾਂ ਦਾ ਫੁੱਲ। ਉਹਦਾ ਰੰਗ ਕਿਹੋ ਜਿਹਾ ਹੁੰਦਾ ਏ? ਕੋਈ ਇੱਕ ਰੰਗ ਦਾ ਫੁੱਲ ਥੋੜ੍ਹਾ ਹੁੰਦਾ ਏ। ਕਿਸੇ ਫੁੱਲ ਦਾ ਚਿੱਟਾ ਹੁੰਦਾ ਏ, ਕਿਸੇ ਦਾ ਨੀਲਾ, ਕਿਸੇ ਦਾ ਤਾਂਬੇ ਵਰਗਾ। ਕਮਲ ਫੁੱਲਾਂ ਦਾ ਤਲਾਅ ਵੇਖਣ ਨੂੰ ਮੇਰਾ ਜੀਅ ਕਰਦਾ ਏ। ਤੂੰ ਸਾਡੇ ਪਿੰਡ ਆਵੇਂਗੀ? ਪਤਾ ਨਹੀਂ। ਜੇ ਤੂੰ ਆਵੇਂ ਮੈਂ ਬੇਰੀ ਉੱਤੇ ਵੀ ਚੜ੍ਹ ਸਕਦਾ ਵਾਂ, ਤੈਨੂੰ ਬੇਰ ਲਾ ਕੇ ਖਵਾਵਾਂਗਾ। ਗੱਲਾਂ ਕਰਦੇ ਕਰਦੇ ਕੰਮੀ ਤੇ ਪਾਲੀ ਫਿਰ ਕਹਾਣੀਆਂ ਸੁਣਨ ਲੱਗ ਪਏ। ਪਾਲੀ ਸੁਣਾਉਂਦਾ ਪਿਆ ਸੀ। ਇੱਕ ਸੀ ਸ਼ਹਿਜ਼ਾਦੀ ਤੇ ਇੱਕ ਸੀ ਸ਼ਹਿਜ਼ਾਦਾ। ਲੋਕ ਆਖਦੇ ਸਨ ਰੱਬ ਨੇ ਦੋਹਾਂ ਨੂੰ ਆਪਣੇ ਹੱਥਾਂ ਨਾਲ ਵਿਹਲਿਆਂ ਬਹਿ ਕੇ ਘੜਿਆ ਸੀ ਤੇ ਫਿਰ ਦੋਹਾਂ ਨੂੰ ਦੁਨੀਆ ਦੀ ਸੈਰ ਕਰਨ ਵਾਸਤੇ ਉਹਨੇ ਧਰਤੀ ਉੱਤੇ ਭੇਜ ਦਿੱਤਾ। ਇੱਕ ਦਿਨ ਦੋਵੇਂ ਜਣੇ ਘੋੜਿਆਂ ਉੱਤੇ ਚੜ੍ਹ ਕੇ ਸੈਰ ਕਰਦੇ ਪਏ ਸਨ ਕਿ ਉਹਨਾਂ ਨੂੰ ਕਮਲ ਫੁੱਲਾਂ ਦਾ ਇੱਕ ਤਲਾਅ ਦਿਸਿਆ। ਦੋਵੇਂ ਘੋੜਿਆਂ ਤੋਂ ਉਤਰ ਕੇ ਉਸ ਤਲਾਅ ਦੇ ਕੰਢੇ ਖਲੋ ਗਏ ਤੇ ਸ਼ਹਿਜ਼ਾਦੀ ਆਖਣ ਲੱਗੀ, ਮੈਂ ਉਹ ਸੁਨਹਿਰੀ ਕਮਲ ਤੋੜਾਂਗੀ। ਸ਼ਹਿਜ਼ਾਦੇ ਨੇ ਬੜਾ ਆਖਿਆ ਕਿ ਕਮਲ ਕੰਢੇ ਤੋਂ ਬੜੀ ਦੂਰ ਸੀ, ਉਹ ਸਬਰ ਨਾਲ ਖਲੋ ਜਾਵੇ ਤੇ ਉਹ ਕਿਸੇ ਤਰਕੀਬ ਨਾਲ ਉਹਨੂੰ ਕਮਲ ਤੋੜ ਦੇਵੇਗਾ। ਪਰ ਸ਼ਹਿਜ਼ਾਦੀ ਕੋਲੋਂ ਸਬਰ ਨਹੀਂ ਸੀ ਹੁੰਦਾ। ਉਹਨੇ ਕੰਢੇ 'ਤੇ ਖਲੋ ਕੇ ਜਦੋਂ ਬਾਂਹ ਉਲਾਰੀ, ਉਹਦਾ ਪੈਰ ਤਿਲਕ ਗਿਆ ਤੇ ਉਹ ਤਲਾਅ ਵਿੱਚ ਡਿੱਗ ਪਈ। ਸ਼ਹਿਜ਼ਾਦਾ ਉਹਨੂੰ ਛੇਤੀ ਨਾਲ ਤਲਾਅ ਵਿੱਚੋਂ ਕੱਢਣ ਲੱਗਾ, ਪਰ ਇੰਨੇ ਵਿੱਚ ਇੱਕ ਵੱਡੇ ਸਾਰੇ ਦੈਂਤ ਨੇ ਆ ਕੇ ਸ਼ਹਿਜ਼ਾਦੇ ਨੂੰ ਤਲਾਅ ਵਿੱਚ ਧੱਕਾ ਦੇ ਦਿੱਤਾ ਤੇ ਛੇਤੀ ਨਾਲ ਸ਼ਹਿਜ਼ਾਦੀ ਨੂੰ ਤਲਾਅ ਵਿੱਚੋਂ ਕੱਢ ਕੇ ਆਪਣੇ ਘੋੜੇ 'ਤੇ ਬਿਠਾ ਲਿਆ ਤੇ ਘੋੜਾ ਦੌੜਾ ਕੇ ਚਲਾ ਗਿਆ। ਪਾਲੀ, ਮੈਨੂੰ ਡਰ ਲੱਗਦਾ ਏ। ਫਿਰ ਉਸ ਦੈਂਤ ਨੇ ਉਸ ਸ਼ਹਿਜ਼ਾਦੀ ਨੂੰ ਇੱਕ ਕਿਲ੍ਹੇ ਵਿੱਚ ਬੰਦ ਕਰ ਦਿੱਤਾ। ਫਿਰ ਉਹ ਰੋਜ਼ ਸ਼ਹਿਜ਼ਾਦੀ ਨੂੰ ਆਖਦਾ ਸੀ ਕਿ ਜੇ ਉਹ ਉਹਦੇ ਨਾਲ ਵਿਆਹ ਕਰ ਲਵੇ ਤਾਂ ਉਹ ਉਸ ਨੂੰ ਕਿਲ੍ਹੇ ਦੀ ਰਾਣੀ ਬਣਾ ਦੇਵੇਗਾ। ਇਹ ਵਿਆਹ ਬੜੀ ਖਰਾਬ ਗੱਲ ਹੁੰਦੀ ਹੈ ਪਾਲੀ, ਤੇ ਸ਼ਹਿਜ਼ਾਦੀ ਉਹਦੀ ਗੱਲ ਨਹੀਂ ਸੀ ਮੰਨਦੀ। ਫਿਰ ਕਿਲ੍ਹਾ ਚਾਰੇ ਪਾਸਿਓਂ ਬੰਦ ਸੀ ਅਤੇ ਸ਼ਹਿਜ਼ਾਦੀ ਨੂੰ ਕਿਲ੍ਹੇ ਦੇ ਉਤਲੇ ਬੁਰਜ ਵਿੱਚ ਕੈਦ ਕੀਤਾ ਹੋਇਆ ਸੀ। ਰੋਜ਼ ਸ਼ਹਿਜ਼ਾਦੀ ਜਦੋਂ ਆਪਣੇ ਵਾਲਾਂ ਵਿੱਚ ਕੰਘੀ ਫੇਰਦੀ ਸੀ, ਉਹ ਆਪਣੇ ਲੱਥੇ ਹੋਏ ਵਾਲ ਬੁਰਜ ਦੇ ਨਿੱਕੇ ਨਿੱਕੇ ਝਰੋਖਿਆਂ ਵਿੱਚੋਂ ਬਾਹਰ ਸੁੱਟ ਦਿੰਦੀ ਸੀ। ਕਿਉਂ? ਉਹਦੇ ਵਾਲ ਬੜੇ ਹੀ ਸੋਹਣੇ ਸਨ, ਸੋਨੇ ਦੀਆਂ ਤਾਰਾਂ ਵਰਗੇ। ਉਹਨੂੰ ਪਤਾ ਸੀ ਕਿ ਇਹੋ ਜਿਹੇ ਹੋਰ ਕਿਸੇ ਦੇ ਵਾਲ ਨਹੀਂ। ਉਹ ਸੋਚਦੀ ਸੀ ਕਿ ਉਹਦਾ ਸ਼ਹਿਜ਼ਾਦਾ ਜੇ ਲੱਭਦਾ ਇੱਧਰ ਆ ਜਾਏ ਤਾਂ ਕਿਲ੍ਹੇ ਦੀ ਕੰਧ ਕੋਲ ਡਿੱਗੇ ਹੋਏ ਉਹਦੇ ਵਾਲ ਵੇਖ ਕੇ ਉਹਨੂੰ ਪਤਾ ਲੱਗ ਜਾਵੇਗਾ ਕਿ ਉਹ ਇਸ ਕਿਲ੍ਹੇ ਵਿੱਚ ਕੈਦ ਹੋਈ ਹੈ। ਫਿਰ ਪਾਲੀ, ਉਹ ਸ਼ਹਿਜ਼ਾਦਾ ਆਇਆ ਕਿ ਨਹੀਂ? ਉਹਨੂੰ ਤੇ ਦੈਂਤ ਨੇ ਤਲਾਅ ਵਿੱਚ ਧੱਕਾ ਦੇ ਦਿੱਤਾ ਸੀ। ਉਹ ਮਰ ਗਿਆ? ਨਹੀਂ ਕੰਮੀ, ਉਹ ਮਰਿਆ ਨਹੀਂ ਸੀ। ਉਹ ਕਮਲ ਫੁੱਲਾਂ ਦੀਆਂ ਲੰਬੀਆਂ ਲੰਬੀਆਂ ਡੰਡੀਆਂ ਨੂੰ ਫੜ ਕੇ ਜਦੋਂ ਤਲਾਅ ਵਿੱਚੋਂ ਬਾਹਰ ਆਇਆ, ਉਹਨੇ ਸ਼ਹਿਜ਼ਾਦੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਸਾਰੇ ਜੰਗਲ ਉਹਨੇ ਫੋਲ ਛੱਡੇ, ਪਰ ਉਹਨੂੰ ਕਿੱਧਰੋਂ ਵੀ ਸ਼ਹਿਜ਼ਾਦੀ ਦਾ ਪਤਾ ਨਹੀਂ ਸੀ ਲੱਗਦਾ। ਉਹ ਕਿਲ੍ਹੇ ਵੱਲੋਂ ਨਹੀਂ ਸੀ ਲੰਘਿਆ। ਫਿਰ ਇੱਕ ਵਾਰ ਲੱਭਦਿਆਂ ਉਹ ਕਿਲ੍ਹੇ ਵੱਲ ਨੂੰ ਚਲਾ ਗਿਆ। ਕਿਲ੍ਹਾ ਚਾਰੇ ਪਾਸਿਓਂ ਬੰਦ ਸੀ ਤੇ ਉਹਦੇ ਦੁਆਲੇ ਸਿਪਾਹੀ ਫਿਰਦੇ ਪਏ ਸਨ। ਇੰਨੇ ਚਿਰ ਨੂੰ ਹਵਾ ਆਈ ਤੇ ਸ਼ਹਿਜ਼ਾਦੀ ਦੇ ਵਾਲ ਉੱਡ ਕੇ ਸ਼ਹਿਜ਼ਾਦੇ ਦੇ ਪੈਰਾਂ ਕੋਲ ਆ ਗਏ। ਉਹਨੇ ਝੱਟ ਪਛਾਣ ਲਈ ਤੇ ਸਮਝ ਗਿਆ ਕਿ ਸ਼ਹਿਜ਼ਾਦੀ ਨੂੰ ਕਿਸੇ ਨੇ ਉਸ ਕਿਲ੍ਹੇ ਵਿੱਚ ਬੰਦ ਕਰ ਦਿੱਤਾ ਸੀ। ਫਿਰ ਪਾਲੀ, ਉਹ ਇਕੱਲਾ ਸੀ ਤੇ ਉੱਥੇ ਸਿਪਾਹੀ ਬੜੇ ਸਨ। ਉਹ ਉਹਨਾਂ ਨਾਲ ਕਿਸ ਤਰ੍ਹਾਂ ਲੜਦਾ? ਫਿਰ ਉਹਨੇ ਇੱਕ ਬੜਾ ਸੋਹਣਾ ਕਬੂਤਰ ਪਾਲਿਆ ਤੇ ਇੱਕ ਦਿਨ ਦੂਰ ਖਲੋ ਕੇ ਉਸ ਕਬੂਤਰ ਨੂੰ ਕਿਲ੍ਹੇ ਦੇ ਬੁਰਜ ਵੱਲ ਛੱਡ ਦਿੱਤਾ। ਕਬੂਤਰ ਜਾ ਕੇ ਬੁਰਜ ਦੀ ਬਾਰੀ ਵਿੱਚ ਬਹਿ ਗਿਆ। ਸ਼ਹਿਜ਼ਾਦੀ ਨੇ ਵੇਖਿਆ ਕਿ ਕਬੂਤਰ ਦੇ ਖੰਭਾਂ ਵਿੱਚ ਇੱਕ ਕਾਗਜ਼ ਵਲੇਟਿਆ ਹੋਇਆ ਸੀ। ਸ਼ਹਿਜ਼ਾਦੀ ਨੇ ਬੜੇ ਪਿਆਰ ਨਾਲ ਕਬੂਤਰ ਦੇ ਖੰਭਾਂ ਵਿੱਚੋਂ ਉਹ ਕਾਗਜ਼ ਖੋਲ੍ਹ ਲਿਆ। ਉਹ ਸ਼ਹਿਜ਼ਾਦੇ ਨੇ ਚਿੱਠੀ ਲਿਖੀ ਸੀ? ਹਾਂ ਕੰਮੀ। ਸ਼ਹਿਜ਼ਾਦੀ ਨੇ ਉਹ ਚਿੱਠੀ ਪੜ੍ਹੀ, ਪਰ ਜਵਾਬ ਲਿਖਣ ਵਾਸਤੇ ਉਹਦੇ ਕੋਲ ਕਲਮ ਦਵਾਤ ਕੋਈ ਨਹੀਂ ਸੀ। ਫਿਰ ਸੋਚ ਕੇ ਸ਼ਹਿਜ਼ਾਦੀ ਨੇ ਆਪਣੇ ਥੋੜ੍ਹੇ ਜਿਹੇ ਵਾਲ ਕੱਟ ਕੇ ਕਬੂਤਰ ਦੇ ਖੰਭਾਂ ਵਿੱਚ ਬੰਨ੍ਹ ਦਿੱਤੇ ਤੇ ਕਬੂਤਰ ਨੂੰ ਉਡਾ ਦਿੱਤਾ। ਕਬੂਤਰ ਸ਼ਹਿਜ਼ਾਦੇ ਕੋਲ ਆ ਗਿਆ ਤੇ ਸ਼ਹਿਜ਼ਾਦੇ ਨੂੰ ਪੱਕਾ ਪਤਾ ਲੱਗ ਗਿਆ ਕਿ ਸ਼ਹਿਜ਼ਾਦੀ ਨੂੰ ਉਹਦੀ ਚਿੱਠੀ ਪਹੁੰਚ ਗਈ ਸੀ ਤੇ ਉਹਨੇ ਆਪਣੇ ਸੁਨਹਿਰੀ ਵੱਲ ਭੇਜ ਕੇ ਉਸ ਨੂੰ ਦੱਸ ਦਿੱਤਾ ਸੀ ਕਿ ਉਹ ਉੱਥੇ ਕੈਦ ਕੀਤੀ ਹੋਈ ਹੈ। ਪਾਲੀ ਨੇ ਕਹਾਣੀ ਸੁਣਾਉਂਦਿਆਂ ਵੇਖਿਆ ਕਿ ਕੰਮੀ ਉੱਥੇ ਦਰੀ ਉੱਤੇ ਹੀ ਪਾਲੀ ਦੀ ਬਾਂਹ ਉੱਤੇ ਸਿਰ ਰੱਖ ਕੇ ਸੌਂ ਗਈ ਹੋਈ ਸੀ। ਰੋਟੀ ਖਾ ਪਕਾ ਕੇ ਅਤੇ ਬਿਸਤਰੇ ਵਿਛਾ ਕੇ ਜਦੋਂ ਮਾਂ ਨੇ ਕੰਮੀ ਤੇ ਪਾਲੀ ਨੂੰ ਦਰੀ ਉੱਤੋਂ ਉਠਾਇਆ, ਕੰਮੀ ਅੱਖਾਂ ਮਲਦੀ ਉੱਠੀ
ਤੇ ਉਸ ਨੇ ਵੇਖਿਆ ਉਹ ਪਾਲੀ ਦੀ ਬਾਂਹ ਉੱਤੇ ਸਿਰ ਰੱਖ ਕੇ ਸੁੱਤੀ ਰਹੀ ਸੀ। ਪਾਲੀ ਨੇ ਬਾਂਹ ਸਿੱਧੀ ਕੀਤੀ ਤੇ ਪੋਲਾ ਜਿਹਾ ਬਾਂਹ ਨੂੰ ਘੁੱਟਿਆ। ਪਾਲੀ, ਮੈਂ ਇੱਥੇ ਹੀ ਸੌਂ ਗਈ ਸਾਂ? ਹਾਂ, ਤੂੰ ਬਾਂਹ 'ਤੇ ਕੱਢ ਲੈਣੀ ਸੀ, ਥੱਕ ਗਈ ਹੋਵੇਗੀ। ਮੈਂ ਆਖਿਆ ਸੀ ਤੂੰ ਜਾਗ ਨਾ ਪਵੇਂ। ਪਾਲੀ, ਮੈਨੂੰ ਬੜਾ ਹੀ ਭੈੜਾ ਸੁਪਨਾ ਆਇਆ। ਕੀ? ਮੈਂ ਤੇ ਮਾਂ ਤੁਹਾਡੇ ਪਿੰਡ ਪਏ ਜਾਂਦੇ ਹਾਂ। ਫਿਰ ਰਾਹ ਵਿੱਚ ਕਮਲ ਫੁੱਲਾਂ ਦਾ ਇੱਕ ਤਲਾਅ ਆਇਆ ਤੇ ਜਦੋਂ ਮੈਂ ਕਮਲ ਫੁੱਲ ਤੋੜਨ ਲੱਗੀ, ਉਸ ਤਲਾਅ ਵਿੱਚ ਡਿੱਗ ਪਈ। ਮੇਰੀ ਮਾਂ ਰੋਣ ਲੱਗ ਪਈ ਤੇ ਫਿਰ ਇੱਕ ਦੈਂਤ ਨੇ ਆ ਕੇ ਮੈਨੂੰ ਤਲਾਅ ਵਿੱਚੋਂ ਕੱਢਿਆ। ਮੈਂ ਬੇਹੋਸ਼ ਪਈ ਹੋਈ ਸਾਂ ਤੇ ਉਹ ਦੈਂਤ ਮੈਨੂੰ ਆਪਣੇ ਘੋੜੇ ਉੱਤੇ ਬਿਠਾ ਕੇ ਦੌੜ ਗਿਆ। ਝੱਲੀ, ਮੈਂ ਤੈਨੂੰ ਕਹਾਣੀ ਜੋ ਸੁਣਾਈ ਸੀ ਇਹੋ ਜਿਹੀ ਅੱਗੋਂ ਤੇ ਸੁਣ। ਫਿਰ ਮੈਨੂੰ ਦੈਂਤ ਨੇ ਕਿਲ੍ਹੇ ਵਿੱਚ ਬੰਦ ਕਰ ਦਿੱਤਾ। ਫਿਰ ਤੇਰੇ ਵਾਲ ਸੁਨਹਿਰੀ ਹੋ ਗਏ? ਨਹੀਂ ਪਾਲੀ, ਤੂੰ ਤੇ ਮਖੌਲ ਕਰਦਾ ਏਂ। ਮੈਨੂੰ ਤੇ ਅਜੇ ਵੀ ਡਰ ਲੱਗਦਾ ਪਿਆ ਏ। ਵੇਖ ਮੇਰੇ ਹੱਥ ਕੰਬਦੇ ਪਏ ਨੇ। ਫਿਰ ਮੈਂ ਸਾਰਾ ਕਿਲ੍ਹਾ ਫੋਲਿਆ। ਮੈਨੂੰ ਕਿਧਰੇ ਵੀ ਦਰਵਾਜ਼ਾ ਨਹੀਂ ਸੀ ਲੱਭਦਾ। ਮੈਂ ਸਾਰਾ ਜ਼ੋਰ ਲਾ ਕੇ ਉੱਡਣ ਦੀ ਕੋਸ਼ਿਸ਼ ਕਰਨ ਲੱਗ ਪਈ। ਫਿਰ ਮੇਰੀਆਂ ਬਾਹਾਂ ਦਾ ਇੰਨਾ ਜ਼ੋਰ ਲੱਗਾ ਮੈਨੂੰ ਸਾਹ ਚੜ੍ਹ ਗਿਆ। ਪਰ ਮੈਂ ਵੇਖਿਆ ਮੇਰੇ ਪੈਰ ਜ਼ਮੀਨ ਤੋਂ ਉੱਤੇ ਵੱਲ ਉੱਠਣ ਲੱਗ ਪਏ। ਮੈਂ ਉਤਾਂਹ ਹੁੰਦੀ ਗਈ ਤੇ ਫਿਰ ਕਿਲ੍ਹੇ ਦੀ ਉਤਲੀ ਦੀਵਾਰ ਤੋਂ ਵੀ ਉੱਤੇ ਹੋ ਗਈ। ਫਿਰ ਅੱਗੇ ਅਸਮਾਨ ਹੀ ਅਸਮਾਨ ਆ ਗਿਆ। ਮੈਂ ਉੱਡਦੀ ਗਈ। ਹੇਠੋਂ ਕਿਲ੍ਹੇ ਵਾਲੇ ਲੋਕਾਂ ਨੇ ਵੇਖਿਆ ਕਿ ਮੈਂ ਕਿਲ੍ਹੇ ਵਿੱਚੋਂ ਨਿਕਲ ਗਈ ਸਾਂ। ਸਾਰੇ ਹੀ ਹੇਠਾਂ ਖਲੋ ਕੇ ਮੈਨੂੰ ਅਸਮਾਨ ਉੱਤੇ ਤੱਕਦੇ ਰਹੇ, ਪਰ ਮੇਰੇ ਤੱਕ ਕਿਸੇ ਦਾ ਹੱਥ ਨਹੀਂ ਸੀ ਪਹੁੰਚ ਸਕਦਾ। ਫਿਰ ਮੇਰੀ ਜਾਗ ਖੁੱਲ੍ਹ ਗਈ। ਚੱਲ ਉੱਠ, ਆਪਣੀ ਮੰਜੀ ਉੱਤੇ ਸੌਂ ਜਾ। ਪਰ ਪਾਲੀ, ਤੇਰੀ ਕਹਾਣੀ ਤੇ ਮੁੱਕੀ ਨਹੀਂ ਸੀ। ਉਹ ਸ਼ਹਿਜ਼ਾਦੀ ਦਾ ਕੀ ਬਣਿਆ? ਬਾਕੀ ਦੀ ਕਹਾਣੀ ਕੱਲ੍ਹ ਸੁਣਾਵਾਂਗਾ। ਹੁਣ ਮਾਂ ਆਖਦੀ ਹੈ ਕਹਾਣੀਆਂ ਬੰਦ ਕਰੋ ਤੇ ਆਪਣੀ ਮੰਜੀ ਉੱਤੇ ਸੌਂ ਜਾਵੋ।